आ जलंधर दे विच पूरी दी पूरी सिखां दी इक कलोनी तोड़ दित्ती सरकार ने, किसे दे कन्न ते जू नहीं सर। ਇਹ ਗਰੀਬਾਂ ਦੇ ਘਰ ਛੱਡੋ, ਜਿਹੜੇ ਵਸ ਰਹੇ ਨੇ ਉਹਨਾਂ ਨੂੰ ਸੜਕਾਂ ਤੇ ਲਿਆ ਕੇ ਸੁੱਟ ਦਿੱਤਾ। ਉੱਥੇ ਬਲਡੋਜ਼ਰ ਚਾੜ ਦਿੱਤੇ, ਜਿਹੜਾ ਬੰਦਾ ਕੋ ਪੁਲਿਸ ਵਾਲਾ ਸੀ ਉੱਥੇ, ਉਹਦੀ ਬੋਲੀ ਸਿੱਖਾਂ ਦੀਆਂ ਧੀਆਂ ਭੈਣਾਂ ਪ੍ਰਤੀ ਐਡੀ ਗੰਦੀ ਸੀ। ਤੈਨੂੰ ਦੱਸ ਰਹੇ ਬੰਦਿਆਂ ਨੂੰ ਚੱਡਿਆਂ 'ਚ ਪਾ ਕੇ ਹੱਥ ਨੂੰ ਬਾਹਰ ਕਰੂੰਗਾ। ਹਕੂਮਤ ਐਲਾਨ ਕਰਦੀ ਹੈ ਭਈਆਂ ਦਾ ਦਰੇਗ ਆ ਗਿਆ, ਜਿਹੜੇ ਯੂਪੀ 'ਚ ਉੱਥੇ ਆਣ ਕੇ ਵਸੇ ਨੇ, जेड़े सिख 47 च उजड़ के इधर आए ने, उन्होंने पक्के घर तोड़ के कहिंदे जिथे मर्जी जाओ। तो इत्थे सिखां नू जेड़े 70 साल तो इत्थे वस रहे ने, उन्होंने 5 मिंटां च जाड़ के घरों कर दिता, बुलडोजर चलाता है। तो अजय सिख कई आ उठ के सवाल करते भी गुलामी कित्थे आ जी, दिखाओ। जे सिख आजाद होए होंदे 47 दे विच, ते तुसीं मैनूं दसो दो बार उजड़ना पैंदा सिखां नू। इस गल का प्रापोगंडा तो हो गया भी भाई कुर्सियां तोड़ दित्तियां, चारे पासे हाहाकार मच गई, तो कुर्सियां तो टुटियां सी। आ जलंधर दे विच पूरी दी पूरी सिखां दी इक कलोनी तोड़ दित्ती सरकार ने, किसे दे कन्न ते जू नहीं सरकी। इत्थे नहीं किसे नूं तरक दित्ता गया भी वह घर बने बनाए के तोड़ने ने, जिहड़ा तुसीं कोई कार्ज करना कितें वक्खरा कर लिओ। इह गरीबां दे घर छड्डो, जिहड़े वस रहे ने उहनां नूं सड़कां ते लिआ के सुट दित्ता है, ते तर्क की दित्ता जांदा साडे वारी ਵੀ ਤੁਸੀਂ ਕਿਸੇ ਗਰੀਬ ਦੀ ਮਦਦ ਕਰ ਦਿੰਦੇ। ਹੁਣ ਹਕੂਮਤ ਨੇ ਉੱਥੇ ਬਲਡੋਜ਼ਰ ਚਾੜ ਦਿੱਤੇ, ਜਿਹੜਾ ਬੰਦਾ ਕੋ ਪੁਲਿਸ ਵਾਲਾ ਸੀ ਉੱਥੇ, ਉਹਦੀ ਬੋਲੀ ਸਿੱਖਾਂ ਦੀਆਂ ਧੀਆਂ ਭੈਣਾਂ ਪ੍ਰਤੀ ਐਡੀ ਗੰਦੀ ਸੀ, ਜਿਹੜੀ ਵੀਡੀਓ ਦੇ ਵਿੱਚ ਆਈ ਹੈ। ਹੁਣ ਤੁਸੀਂ ਦੱਸੋ ਵੀ ਇੱਥੇ ਕੁਰਸੀਆਂ ਦਾ ਤਾਂ ਦਰਦ ਹੁੰਦਾ ਲੋਕਾਂ ਨੂੰ, ਉਹ ਕੁਰਸੀਆਂ ਦਾ ਜਿਹੜੀਆਂ ਗੁਰੂ ਘਰ ਦੇ ਵਿੱਚ ਪਈਆਂ, ਗੁਰੂ ਦੇ ਸ਼ਰੀਕ ਬਣ ਕੇ, ਉਹਨਾਂ ਦੇ ਟੁੱਟਣ ਦਾ ਦਰਦ ਹੈ। ਜਿਹੜੇ ਸਿੱਖ 47 ਤੋਂ ਉਜੜ ਕੇ ਆਏ, 47 ਤੋਂ ਕਿਹੜੀ ਗੱਲ ਉਜੜੇ ਸੀ ਉਧਰੋਂ, इधर की हुकूमत ने वादा किया सी इधर आ जाओ तानू इस खिते दे विच एक चंगा राज भाग कायम करके देवांगे, जिथे तुहाडी धार्मिक आजादी हो, जिथे तुहाडी आर्थिक आजादी हो, जिथे तानू खुल हो जो मर्जी करन दी। ते ओ 47 दे उजड़े इधर आण के वसे, अज हुकूमत ने उन्हां दी खातर एक नवा उजाड़ा पा दिता। ये उहो ही हुकूमत है जिहड़ी हुकूमत इत्थे भइए आण के बैठे ने लुधियाणे, ऐलान करदी है 3 दिन पहलां ਵੀ ਜਿਹੜੇ ਝੁੱਗੀਆਂ ਝੌਂਪੜੀਆਂ 'ਚ ਬਈਏ ਰਹਿ ਰਹੇ ਨੇ ਉਹਨਾਂ ਨੂੰ ਪੱਕੇ ਘਰ ਬਣਾ ਕੇ ਦੇਵਾਂਗੇ। ਇਹ ਹਕੂਮਤ ਐਲਾਨ ਕਰਦੀ ਹੈ ਬਈਆਂ ਦਾ ਦਰੇਗ ਆ ਗਿਆ, ਜਿਹੜੇ ਯੂਪੀ 'ਚ ਉੱਥੇ ਆਣ ਕੇ ਵਸੇ ਨੇ, ਜਿਹੜੇ ਸਿੱਖ 47 'ਚ ਉਜੜ ਕੇ ਇੱਧਰ ਆਏ ਨੇ, ਉਹਨਾਂ ਦੇ ਪੱਕੇ ਘਰ ਤੋੜ ਕੇ ਕਹਿੰਦੇ ਵੀ ਜਿੱਥੇ ਮਰਜ਼ੀ ਜਾਓ। ਸੁਪਰੀਮ ਕੋਰਟ ਕਹਿੰਦਾ ਇੰਡੀਆ ਦਾ ਵੀ ਜੇ ਕਿਸੇ ਦੀ ਨਜਾਇਜ਼ ਰੇੜੀ ਚੁਕਾਉਣੀ ਹੈ ਤੁਸੀਂ, ਨਜਾਇਜ਼ ਰੇੜੀ, ਨਜਾਇਜ਼ ਘਰ ਦੀ ਗੱਲ ਨਹੀਂ ਮੈਂ ਅਜੇ ਕਰਦਾ, ਜੇ ਕਿਸੇ ਦੀ ਨਜਾਇਜ਼ ਲੱਗੀ ਰੇੜੀ ਵੀ ਚੁਕਾਉਣੀ ਹੈ, ਪਹਿਲਾਂ ਉਸ ਬੰਦੇ ਨਾਲ ਇਹ ਵਾਅਦਾ ਕਰੋ ਤੇ ਉਹਨੂੰ ਜਗ੍ਹਾ ਦਿਓ ਜਿੱਥੇ ਉਹਦੀ ਨਵੀਂ ਰੇੜੀ ਲੱਗੂਗੀ, ਉਹਨੂੰ ਘਰ ਦਿਓ ਜਿੰਨਾ ਚਿਰ ਉਹਦਾ ਕੋਈ ਆਰਥਿਕ ਸਾਧਨ ਨਹੀਂ ਹੁੰਦਾ ਕਮਾਈ ਦਾ। ਤੇ ਇੱਥੇ ਸਿੱਖਾਂ ਨੂੰ ਜਿਹੜੇ 70 ਸਾਲ ਤੋਂ ਇੱਥੇ ਵਸ ਰਹੇ ਨੇ ਉਹਨਾਂ ਨੂੰ 5 ਮਿੰਟਾਂ 'ਚ ਜਾੜ ਕੇ ਘਰੋਂ ਕਰ ਦਿੱਤਾ, ਬੁਲਡੋਜ਼ਰ ਚਲਾਤਾ ਹੈ। ਤੇ ਅਜੇ ਸਿੱਖ ਕਈ ਆ ਉੱਠ ਕੇ ਸਵਾਲ ਕਰਦੇ ਵੀ ਗੁਲਾਮੀ ਕਿੱਥੇ ਆ ਜੀ, ਦਿਖਾਓ। ਇਹ ਗੁਲਾਮੀ ਨਹੀਂ, ਜਿਹੜੇ 10 ਸਾਲ ਪਹਿਲਾਂ ਆਏ ਜਾਂ 5 ਦਿਨ ਪਹਿਲਾਂ ਆਏ, ਉਹਨਾਂ ਦੇ ਆਉਂਦਿਆਂ ਆਧਾਰ ਕਾਰਡ ਬਣੇ, ਉਹਨਾਂ ਆਣ ਕੇ ਇੱਥੇ ਸ਼ਹਿਰ ਦੀ ਜ਼ਮੀਨ ਦੇ ਉੱਤੇ ਕੁੱਲੀਆਂ ਬਣਾ ਲਈਆਂ ਸਰਕਾਰੀ ਜ਼ਮੀਨ 'ਤੇ, ਔਰ ਸਰਕਾਰੀ ਜ਼ਮੀਨ 'ਤੇ ਕੁੱਲੀਆਂ ਬਣਨ ਕਰਕੇ ਸਰਕਾਰ ਨੇ ਐਲਾਨ ਕੀਤਾ ਵੀ ਇਹਨਾਂ ਨੂੰ ਕੁੱਲੀਆਂ 'ਚ ਰਹਿਣਾ ਔਖਾ ਹੈ ਜੀ, ਅਸੀਂ ਇਹਨਾਂ ਨੂੰ ਪੱਕੇ ਘਰ ਬਣਾ ਕੇ ਦੇਵਾਂਗੇ। ਔਰ ਜਿਹੜੇ ਸਿੱਖ ਉਜੜ ਕੇ ਆਏ ਸੀ, ਜਿਹਨਾਂ ਉੱਧਰ ਜ਼ਮੀਨਾਂ ਛੱਡੀਆਂ ਧਰਮ ਦੀ ਖਾਤਰ, ਧਰਮ ਬਚਾਉਣ ਦੀ ਖਾਤਰ ਇੱਧਰ ਆਏ, ਉੱਧਰੋਂ ਘਰ ਉਜਾੜ ਕੇ ਆਏ, ਅਤੇ ਅੱਜ ਇੱਧਰ ਵੀ ਉਜੜੇ। ਜੇ ਸਿੱਖ ਆਜ਼ਾਦ ਹੋਏ ਹੁੰਦੇ 47 ਦੇ ਵਿੱਚ, ਤਾਂ ਤੁਸੀਂ ਮੈਨੂੰ ਦੱਸੋ 2 ਵਾਰ ਉਜੜਨਾ ਪੈਂਦਾ ਸਿੱਖਾਂ ਨੂੰ? ਜੇ ਆਜ਼ਾਦ ਨਹੀਂ ਹੋਏ ਤਾਂ 2 ਵਾਰ ਉਜਾੜਾ ਹੋਇਆ। ਸੋ ਆਪਾਂ ਆਪਣੇ ਆਪ ਨੂੰ ਆਜ਼ਾਦ ਸਮਝਣਾ ਬੰਦ ਕਰ ਦਈਏ। ਇਹ ਸਾਡੇ ਨਾਲ ਰੋਜ਼ ਧੱਕੇ ਹੁੰਦੇ ਨੇ। ਨਾ ਅੱਜ ਉਹ ਕਿਸੇ ਬੰਦੇ ਨੇ ਬੋਲਣਾ ਜਿਹਨੂੰ ਕੁਰਸੀਆਂ ਟੁੱਟਣ ਦਾ ਦੁੱਖ ਆਇਆ, ਉਹਨਾਂ ਦੀ ਜ਼ਬਾਨ ਅੱਜ ਚੁੱਪ ਹੈ। ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਵੀ ਕੁਰਸੀਆਂ ਟੁੱਟਣ 'ਤੇ ਵੱਧ ਰੌਲਾ ਪੈਣਾ ਚਾਹੀਦਾ ਸੀ, ਜਾਂ ਜਿੰਨਾ ਉਹਨਾਂ ਘਰਾਂ ਦੇ ਟੁੱਟਣ 'ਤੇ ਵੱਧ ਰੌਲਾ ਪੈਣਾ ਚਾਹੀਦਾ ਜਿਨ੍ਹਾਂ 'ਚ 3-3 ਪੁਸ਼ਤਾਂ ਰਹਿ ਗਈਆਂ। ਕਾਨੂੰਨੀ ਤੌਰ 'ਤੇ 30 ਸਾਲ ਜਿਹੜੇ ਉੱਧਰੋਂ ਉਜੜ ਕੇ ਆਏ ਆ, ਜੇ 30 ਸਾਲ ਕਿਸੇ ਬੰਦੇ ਨੇ ਇੱਕ ਪੈਲੀ ਵਾਹ ਲਈ, 30 ਸਾਲ ਉਹ ਪੈਲੀ ਉਹਨੂੰ ਅਲੋਟ ਵੀ ਨਹੀਂ ਹੋਈ, ਤੇ ਜੇ ਉਹ ਵਾਹੁੰਦਾ ਰਿਹਾ 30 ਸਾਲ, ਤੇ ਕਾਨੂੰਨ ਉਹਦੇ ਕੋਲੋਂ ਪੈਲੀ ਵਾਪਸ ਨਹੀਂ ਲੈ ਸਕਦਾ। ਇੱਥੇ 17 ਸਾਲਾਂ ਤੋਂ ਰਹਿ ਰਹੇ ਘਰਾਂ ਦੇ ਰਾਤੋ ਰਾਤ ਉਹ ਕਹਿੰਦੇ ਵੀ ਢਾ ਕੇ ਬਾਹਰ ਕੱਢ ਦੇਣਾ। ਸੋ ਆਪਾਂ ਹੋਸ਼ ਕਰੀਏ, ਇਹ ਪਛਾਣੀਏ ਗੁਲਾਮੀ ਦੀਆਂ ਨਿਸ਼ਾਨੀਆਂ ਹੋਰ ਕੀ ਹੁੰਦੀਆਂ ਜੀ। ਹੁਣ ਗੁਲਾਮੀ ਦਾ ਕੋਈ ਠੱਪਾ ਤਾਂ ਨਹੀਂ ਲਾ ਦੇਣਾ ਉਹਨਾਂ ਸਾਡੇ ਮੱਥਿਆਂ 'ਤੇ ਆਣ ਕੇ ਵੀ ਆਹ ਗੁਲਾਮ ਹੈ ਅਤੇ ਆਹ ਆਜ਼ਾਦ ਹੈ।
ਇਹ ਗੁਲਾਮੀ ਦੀ ਨਿਸ਼ਾਨੀ ਸਭ ਤੋਂ ਵੱਡੀ ਇਹੋ ਹੀ ਹੈ ਕਿ ਸਿੱਖਾਂ ਦੇ ਘਰ ਟੁੱਟ ਜਾਣ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ। ਸਿੱਖ ਆਪਣੇ ਪੈਸੇ ਦੀ ਕੀਤੀ ਹੋਈ ਕਿਰਾਇਤ ਭਾਵ ਗੁਰੂ ਦੇ ਦਰਬਾਰ 'ਚ ਲੱਗੀਆਂ ਕੁਰਸੀਆਂ ਆਪ ਤੋੜ ਦੇਣ ਤੇ ਸਾਰਾ ਜੱਗ ਜਾਂਦਰੌਲਾ ਪਾਉਂਦਾ। ਇਹ ਸਾਡੀ ਗੁਲਾਮੀ ਦੀ ਇੰਤਿਹਾ ਹੈ।